ਸ੍ਰੀ ਅਕਾਲ। ਮੇਰੇ ਸਾਰੇ ਹੀ ਪੰਜਾਬੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਵੀ ਇਸ ਵੇਲੇ ਸਾਡਾ ਸੂਬਾ ਬੜੇ ਮਾੜੇ ਦੌਰ ਤੋਂ ਗੁਜ਼ਰ ਰਿਹਾ ਹੈ। ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਹੁਤ ਵੱਡੀ ਤੌਰ ਤੇ ਹੜ੍ਹ ਆਏ ਹੋਏ ਆ ਔਰ 300 ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਗੱਲ ਨਿਕਲ ਕੇ ਆ ਰਹੀ ਹੈ ਵੀ ਕੇਂਦਰ ਸਰਕਾਰ ਵੱਲੋਂ ਜੋ ਫੌਰੀ ਮਦਦ ਕਰਨੀ ਚਾਹੀਦੀ ਸੀ ਉਹ ਨਹੀਂ ਕੀਤੀ ਗਈ। ਸੋ ਬਤੌਰ ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਯੁਵਾ ਮੋਰਚਾ ਪੰਜਾਬ ਮੈਂ ਪੰਜਾਬ ਦੇ ਅੱਗੇ ਗੱਲਾਂ ਰੱਖਣੀਆਂ ਚਾਹੁੰਦੀ ਹਾਂ ਵੀ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਵੱਲੋਂ ਇਹਨਾਂ ਹੜ੍ਹ ਦੇ ਦੌਰਾਨ ਔਰ ਇਸ ਤੋਂ ਪਹਿਲਾਂ ਵੀ ਮਦਦ ਕੀਤੀ ਜਾਂਦੀ ਰਹੀ ਹੈ। ਡਿਜ਼ਾਸਟਰ ਮੈਨੇਜਮੈਂਟ ਐਕਟ 2005 ਦੇ ਮੁਤਾਬਕ ਹਰ ਸੂਬੇ ਨੂੰ ਕੇਂਦਰ ਸਰਕਾਰ ਨੇ ਇੱਕ ਐਲੋਕੇਸ਼ਨ ਕੀਤੀ ਹੋਈ ਹੈ। ਇੱਕ ਨਿਸ਼ਚਿਤ ਰਾਸ਼ੀ ਹਰ ਸਾਲ ਇੱਕ ਸੂਬੇ ਨੂੰ ਡਿਜ਼ਾਸਟਰ ਦੇ ਨਾਲ ਨਿਪਟਣ ਵਾਸਤੇ ਦਿੱਤੀ ਜਾਂਦੀ ਹੈ। 2015-16 ਫਾਈਨੈਂਸ਼ੀਅਲ ਈਅਰ ਦੇ ਵਿੱਚ ਪੰਜਾਬ ਨੂੰ ਜਿਹੜੀ ਐਲੋਕੇਟ ਹੋਈ ਸੀ ਰਾਸ਼ੀ 390 ਕਰੋੜ ਸੀ ਔਰ ਹਰ ਸਾਲ ਵੱਧਦੇ 2019-20 ਦੇ ਵਿੱਚ ਇਹ ਰਾਸ਼ੀ 474 ਕਰੋੜ ਰੁਪਇਆ ਹੋ ਚੁੱਕੀ ਹੈ। ਇਸ ਦੇ ਵਿੱਚ 75% ਹਿੱਸਾ ਕੇਂਦਰ ਦੀ ਸਰਕਾਰ ਪਾਉਂਦੀ ਹੈ ਔਰ 25% ਹਿੱਸਾ ਸੂਬੇ ਦੀ ਸਰਕਾਰ ਨੇ ਪਾਣਾ ਹੁੰਦਾ ਵੈ। ਸੋ ਔਰ ਜਿਸ ਸਾਲ ਵੀ ਕੋਈ ਇਹ ਪੈਸਾ ਨਹੀਂ ਵਰਤਿਆ ਜਾਂਦਾ ਉਹਨੂੰ ਆਰਬੀਆਈ ਦਾ ਜਿਹੜਾ ਵੀ ਸੂਬੇ ਦਾ ਹੈੱਡਕੁਆਟਰ ਹੋਏਗਾ ਪੰਜਾਬ ਦੇ ਵਿੱਚ ਉੱਥੇ ਸੈਂਟਰਲ ਡਿਪੋਜ਼ਿਟਰੀ ਦੇ ਰੂਪ ਦੇ ਵਿੱਚ ਉਹ ਪੈਸੇ ਜਮ੍ਹਾਂ ਹੁੰਦੇ ਰਹਿੰਦੇ ਆ। ਸੋ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਪ੍ਰਾਕਿਰਤਿਕ ਆਪਦਾ ਚਾਹੇ ਆਵੇ ਚਾਹੇ ਨਾ ਆਵੇ ਕੇਂਦਰ ਨੇ ਉਹ ਪੈਸਾ ਹਰ ਸਾਲ ਦੇਣਾ ਹੀ ਹੁੰਦਾ ਵੈ। ਔਰ ਇਸੇ ਤਰੀਕੇ ਦੇ ਨਾਲ ਜਿਹੜਾ ਇਸ ਸਾਲ ਦਾ ਫੰਡ ਹੈ 474 ਕਰੋੜ ਰੁਪਈਆ ਉਹਦੇ 'ਚ 75% ਜਿਹੜਾ ਹਿੱਸਾ ਬਣਦਾ ਲਗਭਗ 355 ਕਰੋੜ ਰੁਪਇਆ ਕੇਂਦਰ ਦਾ ਬਣਦਾ ਹੈ। ਉਹਦੀ ਸਾਲ ਦੇ ਵਿੱਚ 2 ਕਿਸ਼ਤਾਂ ਦੇ ਵਿੱਚ ਉਹ ਦਿੱਤਾ ਜਾਂਦਾ ਹੈ। ਇੱਕ ਕਿਸ਼ਤ ਆਉਂਦੀ ਹੈ ਜੂਨ ਮਹੀਨੇ ਦੇ ਵਿੱਚ ਔਰ ਇੱਕ ਕਿਸ਼ਤ ਆਉਂਦੀ ਹੈ ਦਸੰਬਰ ਮਹੀਨੇ ਦੇ ਵਿੱਚ। ਇਸ ਸਾਲ ਜੂਨ ਦੇ ਮਹੀਨੇ ਵਿੱਚ ਹੀ 135 ਕਰੋੜ ਰੁਪਏ ਦੇ ਲਗਭਗ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਜਾਰੀ ਕਰ ਦਿੱਤੇ ਗਏ ਸੀ। ਔਰ ਜਿਹੜੇ ਪਿਛਲੇ ਸਾਲਾਂ ਦੇ ਮੈਂ ਦੱਸ ਰਿਹਾ 2015 ਤੋਂ ਲੈ ਕੇ ਹੁਣ ਤੱਕ ਜੇ ਇਸ ਸਾਲ ਦੇ 474 ਕਰੋੜ ਵੀ ਅਸੀਂ ਮਿਲਾ ਲਈਏ ਤੇ ਲਗਭਗ 2154 ਕਰੋੜ ਰੁਪਇਆ ਅਮਾਉਂਟ ਇਹ ਰਾਸ਼ੀ ਬਣਦੀ ਹੈ ਜਿਹੜੀ ਡਿਜ਼ਾਸਟਰ ਦੇ ਨਾਲ ਨਿਪਟਣ ਨੂੰ ਪੰਜਾਬ ਸਰਕਾਰ ਦੇ ਪਿਛਲੇ ਸਮੇਂ ਦੇ ਦੌਰਾਨ ਆਂਦੀ ਰਹੀ ਹੈ। ਔਰ ਇਹ ਆਰਬੀਆਈ ਜਦੋਂ ਇਹ ਯੂਜ਼ ਜਿੰਨੀ ਵੀ ਯੂਜ਼ ਹੁੰਦੀ ਹੈ ਜਿਹੜੀ ਬਚਦੀ ਹੈ ਉਹ ਸੈਂਟਰਲ ਡਿਪੋਜ਼ਿਟਰੀ ਦੇ ਵਿੱਚ ਆਰਬੀਆਈ ਦੇ ਕੋਲ ਜਮ੍ਹਾਂ ਹੁੰਦੀ ਹੈ ਜਿਹਨੂੰ ਸੂਬਾ ਸਰਕਾਰ ਜਦੋਂ ਚਾਹਵੇ ਉਦੋਂ ਉਹ ਉੱਥੋਂ ਦੀ ਉਹਨੂੰ ਕੈਸ਼ ਕਰਾ ਸਕਦੇ ਆ। ਇਸ ਤੋਂ ਇਲਾਵਾ ਸਟੇਟ ਡਿਜ਼ਾਸਟਰ ਰਿਲੀਫ ਫੰਡ ਤੋਂ ਇਲਾਵਾ ਇੱਕ ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਵੀ ਹੈਗਾ। ਜੇ ਸੂਬੇ ਨੂੰ ਲੱਗਦਾ ਵੀ ਉਹਦਾ ਜਿਹੜਾ ਹੜ੍ਹਾਂ ਦੇ ਵਿੱਚ ਜਾਂ ਹੋਰ ਪ੍ਰਾਕਿਰਤਿਕ ਆਪਦਾ ਦੇ ਦੌਰਾਨ ਨੁਕਸਾਨ ਜ਼ਿਆਦਾ ਹੋ ਗਿਆ ਔਰ ਇਸ ਐਲੋਕੇਸ਼ਨ ਜਿਹੜੀ ਅਮਾਊਂਟ ਹੈ ਇਸ ਤੋਂ ਵੀ ਜ਼ਿਆਦਾ ਹੋ ਗਿਆ ਤੇ ਕੇਂਦਰ ਦੀ ਸਰਕਾਰ ਸੂਬੇ ਦੀ ਸਰਕਾਰ ਦੀ ਵੱਲੋਂ ਮੰਗ ਕੀਤੇ ਜਾਣ ਦੇ ਉੱਤੇ ਆਪਣੇ NDRF ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਵਿੱਚੋਂ ਵੀ ਪੈਸਾ ਦੇ ਸਕਦੀ ਹੈ। ਉਸ ਤੋਂ ਇਲਾਵਾ ਹੋਰ ਆਪਣੇ ਤਰੀਕੇ ਦੇ ਨਾਲ ਵੀ ਕੇਂਦਰ ਸਰਕਾਰ ਇਹ ਪੈਸਾ ਭੇਜ ਸਕਦੀ ਹੈ। ਸੋ ਇਹ ਜਿਹੜਾ ਮੀਡੀਆ ਦੇ ਵਿੱਚ ਇੱਕ ਝੂਠ ਪਰਤਾਇਆ ਜਾ ਰਿਹਾ ਹੈ ਵੀ ਭਾਰਤੀ ਜਨਤਾ ਪਾਰਟੀ ਦੀ NDA ਦੀ ਜਿਹੜੀ ਕੇਂਦਰ ਦੀ ਸਰਕਾਰ ਹੈ ਉਹਨਾਂ ਨੇ ਇਸ ਦੇ ਵਿੱਚ ਕੋਈ ਮਦਦ ਨਹੀਂ ਕੀਤੀ, ਇਹ ਬਿਲਕੁਲ ਝੂਠ ਹੈ। ਜੂਨ 2019 ਦੇ ਵਿੱਚ 135 ਕਰੋੜ ਰੁਪਇਆ ਕੇਂਦਰ ਦੀ ਸਰਕਾਰ ਦਾ ਜਿਹੜਾ ਡਿਜ਼ਾਸਟਰ ਰਿਲੀਫ ਸੈੱਲ ਹੈ ਹੋਮ ਮਿਨਿਸਟਰੀ ਦੇ ਅੰਡਰ ਉਹਦੇ ਵੱਲੋਂ ਆਲਰੇਡੀ ਜਾਰੀ ਹੋ ਚੁੱਕਾ ਹੈ ਔਰ ਹਜੇ ਤੱਕ ਪੰਜਾਬ ਦੀ ਸੂਬਾ ਸਰਕਾਰ ਨੇ 100 ਕਰੋੜ ਜਾਰੀ ਕਰਨ ਦੀ ਗੱਲ ਕੀਤੀ ਹੈ। ਸੋ ਮੈਨੂੰ ਲੱਗਦਾ ਹਜੇ ਤਾਂ ਉਹਨਾਂ ਨੇ ਆਪਣਾ ਸ਼ੇਅਰ ਵੀ ਜਿਹੜਾ 135 ਦੇ ਵਿੱਚ ਪਾਣਾ ਸੀ ਉਹ ਵੀ ਨਹੀਂ ਪਾਇਆ ਤੇ ਜਦੋਂ ਇਹ ਮੰਗ ਕਰਨਗੇ ਤੇ ਜਿਹੜਾ ਬਾਕੀ ਹਿੱਸਾ ਜਿਹੜਾ ਦਸੰਬਰ 'ਚ ਆਣਾ ਸੀ ਉਹ ਵੀ ਸੈਂਟਰ ਗਵਰਨਮੈਂਟ ਚਾਹੇਗੀ ਤਾਂ ਉਹ ਵੀ ਪਹਿਲਾਂ ਭੇਜਿਆ ਜਾ ਸਕਦਾ। ਸੋ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਦੇ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਵੀ ਇਸ ਝੂਠ ਤੋਂ ਬਚੀਏ ਔਰ ਹੜ੍ਹਾਂ ਦੇ ਵਿੱਚ ਜਿਹੜਾ ਵੀ ਅਸੀਂ ਆਪਣੇ ਤੌਰ ਤੇ ਵੀ ਜੇ ਇਸ ਤੋਂ ਇਲਾਵਾ ਵੀ ਇਹ ਤਾਂ ਹੋਊਗੀ ਸਰਕਾਰ ਦੀ ਗੱਲ ਆਪਣੇ ਤੌਰ ਤੇ ਵੀ ਜਿਹੜਾ ਵੀ ਆਪਾਂ ਜਾਨੀ ਤੌਰ ਤੇ ਮਾਲੀ ਤੌਰ ਤੇ ਜਿਹੜੀ ਵੀ ਆਪਾਂ ਮਦਦ ਕਰ ਸਕਦੇ ਹਾਂ ਉਹ ਜ਼ਰੂਰ ਕਰੀਏ ਤਾਂ ਕਿ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਕੀਤੀ ਜਾ ਸਕੇ। ਜੈ ਹਿੰਦ ਜੈ ਭਾਰਤ।